ਦੀ ਪਈਆ ਮੈਂ ਬੱਚੀ ਨੂੰ ਆਂਦਾ ਡਿੱਠਿਆ ਤੇ ਸਿਪਾਹੀਆਂ ਨੂੰ ਆਖਿਆ ਉਹ ਆ ਗਈ ਉਹ ਜਿਹੜੀ ਕਾਫੀ ਦੇਰ ਮੈਂ ਨਜ਼ਰ ਨਹੀਂ ਗਿਆ ਉਹ ਆ ਗਈ ਆਦਾ ਮੈਂ ਉੱਠਿਆ ਮੈਂ ਦੇਖਣ ਲੱਗ ਗਿਆ ਭੀੜ ਬਹੁਤ ਜ਼ਿਆਦਾ ਹੁਸੈਨ ਬਾਦਸ਼ਾਹ ਜ਼ਖਮੀ ਬਹੁ ਪਤਾ ਨਹੀਂ ਉਹ ਸਜਦੇ ਚ ਸਰ ਚਾਹੇ ਜਾਂ ਕੋਈ ਨਾ ਇਹ ਬੱਚੀ ਬਹੁ ਛੋਟੀ ਘੋੜੇ ਦੇ ਨਾਲ ਘੋੜੇ ਫੌਜੀ ਦੇ ਨਾਲ ਫੌਜੀ ਇਹ ਕਿਵੇਂ ਗੁਜ਼ਰ ਸੀ ਇਹ ਆਦਾ ਮੈਂ ਸੋਚ ਚ ਗੁੰਮ ਹੋਇਆ ਬੱਚੀ ਮੇਰੀ ਨਜ਼ਰਾਂ ਚ ਗਾਇਬ ਹੋ ਗਈ ਇਹ ਆਦਾ ਮੈਂ ਟਿੱਪੇ ਤੇ ਟੁਰ ਗਏ ਦਾ ਵਧਾ ਕਿਨ ਗਈ ਹੈ ਅਚਾਨਕ ਮੇਰੀ ਨਜ਼ਰ ਘੋੜੇ ਦੇ ਸੁੱਬਾ ਖੁੱਲ ਪਈ ਹੈ ਦੇਖਾਂ ਤਾਂ ਘੋੜਿਆਂ ਦੇ ਸੁੱਬਾ ਨਾਲੋਂ ਬਾਏ ਕਿ ਵਾਰੀ ਗੁਜ਼ਰਦੀ ਆਈ ਤੇ ਆਦੀ ਆਈ ਬਾਬਾ ਮੈਂ ਆਦੀ ਤਾਂ ਪਈਆ ਉਹ ਮੈਂ ਤੇਰੀ ਧੀਆ ਬਹੁਤ ਬੜਾ ਆਖੋ ਤਾਂ ਸੁਣਾ ਦਿਓ ਅਲੀ ਅਕਸਰ ਕਿਉਂ ਪੀਂਗੇ ਜੁਹਨ ਕੇ ਲੱਭੇ ਜਾਂ ਹੁਸੈਨ ਅੱਗੇ ਇਹ ਮਾਸੂਮਾ ਕਿਉਂ ਆਏ ਜਹਾਨ ਗਰ ਕੋ ਬੰਨੇ ਬੀਬੀ ਦਾ ਆਂਗਣਾ ਮੌਲਾ ਇਹ ਨਾ ਨਾ ਦੇ ਜੋ ਮੈਨੂੰ ਬਚਾਇਓ ਮੌਲਾ ਫਰਮਾਉਂਦੇ ਹਨ ਹੈ ਕੋਈ ਮੇਰੇ ਮਿਸ਼ਨ ਚ ਮੇਰੀ ਮਦਦ ਕਰਨਾ ਜੇ ਬਚਣਾ ਹੁੰਦਾ ਤਾਂ ਲਾਜ਼ਮ ਉਹਨਾਂ ਨੂੰ ਛੁੱਟੀ ਦੇ ਦੇ ਉਹ ਸਾਰਾ ਜਹਾਨ ਖਤਮ ਬਿਸਮਿਲਾ ਘੋੜਿਆਂ ਦੇ ਸੁੰਬਾ ਦੇ ਨਾਲ ਬਾਏ ਬਾਏ ਕੇ ਗੁਜ਼ਰਦੀ ਆਦੀ ਆਈ ਬਾਏ ਬਾਏ ਕੇ ਟੁਰਨ ਨਾਲ ਥੱਕੀ ਜੋ ਹੈ ਇੱਕ ਹੈਵਾਨ ਘੋੜੇ ਨੂੰ ਆਖਤ ਰਾਹ ਦਿਓ ਮੈਂ ਥੱਕ ਗਈ ਆ ਜਦੋਂ ਝੜਕੇ ਉੱਠੀਏ ਇੱਕ ਚਿੱਟੀ ਡਾਰੀ ਵਾਲੇ ਸ਼ਾਮੀ ਕੋਲ ਪੁੱਛਿਆ ਕਿਦਾ ਮੇਰਾ ਬਾਬਾ ਦਿੱਠਾ ਹੀ ਆਦਾ ਤੂੰ ਕੌਣ ਹੈ ਤੇਰੇ ਬਾਬੇ ਦਾ ਨਾਂ ਕਿਆ ਹੈ ਆਦੀ ਮੈਂ ਮਾਸੂਮਾ ਮੇਰੇ ਬਾਬੇ ਦਾ ਨਾਂ ਹੁਸੈਨ ਹੈ ਆਦਾ ਹੁਸੈਨ ਦਾ ਨਾਂ ਆਇਆ ਸ਼ਾਮੀ ਘੋੜੇ ਤੂੰ ਜੰਪ ਮਾਰਿਆ ਹੈ ਇਹੋ ਜਿਹਾ ਅਜਰ ਰਿਸਾਲਤ ਦਿੱਤਾ ਮਾਸੂਮਾ ਜਾਣ ਗਈ ਹੈ ਗਾਜ਼ੀ ਦੀ ਲਾਸ਼ ਤੜਪ ਗਈ ਹੈ ਆਵਾਜ਼ ਆਦਾ ਪਾਪ ਦੀਆ ਨਾ ਹੋਦੀ ਆ ਮੈਨੂੰ ਇੱਕ ਹਮਲਾ ਕਰਨ ਦਿਓ ਥੋੜਾ ਜਿਹਾ ਬਤਾ ਨਾ ਇਹ ਹੱਥ ਹੁੰਦੇ ਨਾ ਉੱਠਦੇ ਯਾਦਾ ਮੈਂ ਤੁਹਾਨੂੰ ਕਿਹਾ ਦੱਸਾਂ ਹੋਏ ਜਿਹੜੀ ਬੱਚੀ ਨੂੰ ਚੁੱਪ ਕਰਾਉਣ ਵਾਲਾ ਹਾਈ ਕੋਈ ਨਾ ਆਪੇ ਰੋ ਰੋ ਕੇ ਚੁੱਪ ਕਰਵੇ ਵਕਤ ਸਜੇ ਖੱਬੇ ਦਿੱਤਾ ਉਹ ਸ਼ਾਮੀ ਖੜਾਈ ਹੱਥ ਬਣ ਕੇ ਆਖੀ ਮਾਰ ਤਾਂ ਲਈ ਹੁਣ ਤਾਂ ਦੱਸ ਤੇਰਾ ਬਾਬਾ ਕਿੱਥੇ ਬੈਠਾ ਯਾਦਾ ਸਿਪਾਹੀ ਨਹੀਂ ਦੱਸਿਆ ਮੈਂ ਆਪਣੀ 5000 ਫੌਜ ਨੂੰ ਦਿੱਤਾ ਤਲਵਾਰਾ ਕੱਢੋਏ ਉਹਨਾਂ ਆਖਿਆ ਜੀ ਇੱਥੇ ਲੜਨ ਦਾ ਹੁਕਮ ਤਾਂ ਸਾਨੂੰ ਕੋਈ ਨਹੀਂ ਅਸਾਂ ਕਿਹਾ ਤੁਹਾਡਾ ਜਰਨੈਲ ਮੈਂ ਹੁਕਮ ਕੋਈ ਨਹੀਂ ਲੇਕਿਨ ਇੱਕ ਛੋਟੀ ਜਿਹੀ ਧੀ ਪਿਉ ਨੂੰ ਮਿਲਣ ਪਈ ਆਉਂਦੀ ਮੈਂ ਇਹ ਪਿਉ ਤੇ ਧੀ ਨੂੰ ਮਿਲਦਾ ਦੇਖਣਾ ਯਾਦ ਸਾਡੀਆਂ ਤਲਵਾਰਾਂ ਨਿਕਲੀਆਂ ਦਿੱਤੀਆਂ ਸਾਰੇ ਲੋਕ ਰਾਤ ਤੋਂ ਹਟ ਗਏ ਬੱਚੀ ਨੂੰ ਪਿਉ ਸਜਦੇ ਚ ਨਜ਼ਰ ਆਏ ਬਾਬਾ ਖੋਲ ਕੇ ਭਜਰੀ ਆ ਗਈ ਆਈ ਆਦੀ ਬਾਬਾ ਮੈਂ ਆ ਗਈ ਬੈਠੇ ਦੇਖੇ ਮੇਰੇ ਪਾਸੇ ਇਹਦਾ ਮਜ਼ਲੂਮ ਦਾ ਸਰ ਸੱਜੇ ਚੋਂ ਨਹੀਂ ਹਲਿਆ ਪਰ ਸੱਜੇ ਪਾਸੇ ਆ ਕੇ ਬਹਿ ਗਈ ਹੈ ਆਦੀ ਬੈਠੀ ਬਾਬਾ ਮੈਂ ਸਕੀਨਾ ਮੈਂ ਮਿਲੇ ਨਹੀਂ ਆ ਇਹਦਾ ਸਰ ਨਹੀਂ ਹਲਿਆ ਦੂਜੀ ਅੱਖਰ ਮਾਰੀ ਬਾਬਾ ਮੈਂ ਉਹ ਹਾਂ ਜਿਹੜੀ ਤੁਹਾਡੇ ਸੀਨੇ ਤੇ ਸਮਦੀ ਹੈ ਮੁਹੱਬਤ ਮਜਬੂਰ ਕੀਤਾ ਝੁਕਦੇ ਝੁਕਦੇ ਮੂੰਹ ਨਾਲ ਮੂੰਹ ਲਾਇਆ
ਦੀ ਬੋਲ ਨਾ ਬੋਲ ਮੈਦਾ ਰੁਕ ਸਾਰਾ ਵੇਖ ਮੈਂ ਬੱਲੀ ਵੇਖ ਸਦਕੇ ਸਦਕੇ ਭਾਈ ਜਹੋ ਸੀ ਮੈਂ ਹੈਰਾਨ ਖਰਾਮ ਕਿਉਂ ਨਹੀਂ ਹੁੰਦਾ ਇਹ ਆ ਤਾਂ ਸਾਰੇ ਰੋਵੇ ਬਿਸਮਿਲਾ ਕਰਾ ਬਿਸਮਿਲਾ ਬਸ ਹੁਣ ਮੁਤਮਿਨ ਹੋ ਗਿਆ ਜ਼ਿੰਦਗੀ ਆਉਂਦੀ ਜੀਆਂ ਦੇ ਫਰਦੇ ਆਉਂਦੇ ਮੈਂ ਦੁਆ ਮੰਗਦਾ ਆਮੀ ਨਾ ਕਿਹਾ ਅੱਲਾ ਹੁਸੈਨ ਨਹੀਂ ਬੋਲਿਆ ਮੈਂ ਬੜਾ ਪਰੇਸ਼ਾਨ ਹੋਇਆ ਬੜੀ ਔਖੀ ਆਈ ਹੈ ਹੁਣ ਕਿਆ ਬੋਲੇ ਬੱਚੀ ਛੱਡਾ ਸਾਹ ਬੰਦ ਕੋਟੀ ਖੜੀ ਖੇਮੇ ਵਾਲੇ ਪਾਸੇ ਡਿੱਠਾ ਮੈਂ ਸੋਚਿਆ ਇਹਨਾਂ ਦਾ ਤਾਂ ਬੱਚਿਆ ਕੋਈ ਨੀ ਹੁਣ ਕਹਿੰਦੂ ਵੇਦੀ ਬੱਚੀ ਪਹਿਲਾ ਕਦਮ ਖੇਮੇ ਵਾਲੇ ਪਾਸੇ ਜਾਏ ਕਈ ਵਾਰੀ ਮੁੜ ਕੇ ਪਿਉ ਦਾ ਸਹੀਦਾ ਡਿੱਠਾ ਸਰ ਨਹੀਂ ਹਲਿਆ ਵੱਧ ਦੂਜਾ ਕਦਮ ਜਾਏ ਸਹੀਦਾ ਡਿੱਠਾ ਤੀਜਾ ਜਾਏ ਸਹੀਦਾ ਡਿੱਠਾ ਸਹੀਦਾ ਤੇ ਜਿਹਨੂੰ ਲੋਕ ਮਾਰਨ ਤੇ ਛੁੜਾਈ ਕੋਈ ਨਾ
ਕੇ ਸੀਨੇ ਤੇ ਸਮਝੀ ਹੋ ਹੁਣ ਮਿੱਟੀ ਤੇ ਸਮਣੇ ਸਾਬਤ ਪਿਉ ਦੀ ਧੀ ਸਬਰ ਕਰਨੇ ਪਾਣੀ ਮਿਲੇ ਤਾਂ ਪੀਵੇ ਨਾ ਮਿਲੇ ਤਾਂ ਸਬਰ ਖਾਣਾ ਮਿਲੇ ਤਾਂ ਖਾ ਨਾ ਮਿਲੇ ਤਾਂ ਸਬਰ ਜੀ ਬਾ ਅਗਲੀ ਗੱਲ ਸ਼ਿਮਰ ਨਹੀਂ ਕਰਨ ਦਿੱਤੀ ਇੱਕ ਕੰਨ ਪਿੱਛੋਂ ਆ ਕੇ ਉਸ ਬੇਅਦਬ ਨੇ ਬੇਅਦਬੀ ਕਰ ਦਿੱਤੀ ਇਮਾਮ ਨੂੰ ਇੱਕ ਹੱਥ ਦਾ ਸਹਾਰਾ ਲੈਣਾ ਪਿਆ ਇਤਨਾ ਹੀ ਮੈਂ ਪੜ੍ਹ ਸਕਦਾ ਹਾਂ ਇਸ ਤੋਂ ਜ਼ਿਆਦਾ ਮੈਂ ਖੋਲ ਕੇ ਬਾਕੀ ਪੜ੍ਹਵੇ ਦਿਨ ਮੇਰੀ ਨਹੀਂ ਪੜ੍ਹੀ ਮੇਰੀ ਮਜਬੂਰੀ ਬੀਬੀ ਪੁੱਛਿਆ ਹੈ ਬਾਬਾ ਇਹ ਗੁਸਤਾਖ ਕੌਣ ਹੈ ਫਰਮਾਇਆ ਮੇਰੀ ਧੀ ਇਹ ਜਿਹੜਾ ਆਇਆ ਖਲੋਤਾ ਨਾ ਇਹੋ ਮੇਰਾ ਕਾਤਿਲ ਹੈ ਜਿਵੇਂ ਨਾਨੇ ਦੱਸਿਆ ਨਾ ਮੈਂ ਤੇਰੇ ਕਾਤਿਲ ਦੀ ਸ਼ਕਲ ਇਹੋ ਸੀ ਇਹੋ ਅਗਲੀ ਗੱਲ ਸ਼ਿਮਰ ਨਹੀਂ ਕਰਨ ਦਿੱਤੀ ਅਦਾ ਹੁਸੈਨ ਝੋਲੀ ਵਿੱਚ ਕੌਣ ਹੈ ਸੇਦਾ ਤੇ ਗੱਲਾਂ ਭੁੱਲ ਗਏ ਉਹ ਜਦੋਂ ਮੈਂ ਤੈਨੂੰ ਕੈਦ ਛੁੜਾ ਗਿਆ ਤੈਨੂੰ ਖਾਣਾ ਖਵਾਇਆ ਤੇ ਠੰਡਾ ਪਾਣੀ ਪਿਵਾਏ ਤੈਂ ਆਖਿਆ ਹੁਸੈਨ ਠੰਡਾ ਪਿਵਾਏ ਤੇ ਮੈਂ ਰੋਂਦਾ ਖੜਾ ਤੈਂ ਆਖਿਆ ਰੋਂਦਾ ਕਿਉਂ ਹੈ ਮੈਂ ਤੈਨੂੰ ਦੱਸਿਆ ਨਾ ਹੀ ਮੈਂ ਤੈਨੂੰ ਠੰਡਾ ਪਿਵਾਇਆ ਤੈਂ ਮੈਨੂੰ ਦੱਸਾ ਮਾਰਨਾ ਤੂੰ ਆਦਾ ਹੋਇਆ ਨਹੀਂ ਹੋ ਸਕਦਾ ਮੈਂ ਤੈਨੂੰ ਦੱਸਿਆ ਹੀ ਦੋ ਦਰਿਆ ਵਾਹਦੇ ਪਏ ਹੋ ਸਨ ਫਰਮਾਇਆ ਇੱਕ ਉਹ ਪਿਆ ਚੱਲਦਾ ਹੀ ਇੱਕ ਇਹ ਪਿਆ ਚੱਲਦਾ ਇਹ ਨਹਿਰੇ ਉਹ ਦਰਿਆ ਅਦੇ ਭੁੱਲ ਵਜਵਾ ਦਿੱਤੇ ਐਸਾਨ ਫੇਰ ਦਾਦਾ ਅਗਲੀ ਗੱਲ ਯਾਦ ਕਾਹੀ ਨੂੰ ਜਿਹੜੀ ਮੈਂ ਤੈਨੂੰ ਆਖੀ ਤੂੰ ਮੇਰਾ ਕਾਤਿਲ ਹੈ ਤੇ ਤੂੰ ਮੈਨੂੰ ਕਤਲ ਕਰੇ ਸੇ ਮਰੇ ਸੇ ਲੇਕਿਨ ਖਿਆਲ ਰੱਖ ਜਦੋਂ ਤੂੰ ਮਾਰਨਾ ਸੀ ਨਾ ਮੇਰੀ ਝੋਲੀ ਚ ਮੇਰੀ ਨਿੱਕੀ ਜਿਹੀ ਧੀ ਆਈ ਬੈਠੀ ਮੇਰੀ ਧੀ ਨੂੰ ਕੁਝ ਨਾ ਆਖੇ ਉਸ ਤਵਾਜੇ ਕਰੇਗਾ ਉਹ ਉਹ ਹੈ ਜਿਹੜੀ ਮੈਂ ਦੇ ਸੀਨੇ ਤੋਂ ਬਗੈਰ ਸਮਝੀ ਨਹੀਂ ਕਾਤਲ ਆਖਿਆ ਭਲਵਾਨ ਤੂੰ ਟੁਰੇ ਨਾ ਜਾਂ ਮੈਂ ਟੁਰਾ ਇਮਾਮ ਨੇ ਧੀ ਦਾ ਮੂੰਹ ਚੁੰਮਿਆ ਸੈਯਦਾ ਦਾ ਟੁਰ ਵਨੇ ਮੈਂ ਦਾ ਕਾਤਲ ਨਿੱਕੀਆਂ ਨਿੱਕੀਆਂ ਬਾਹਵਾਂ ਪਿਉ ਦੇ ਗੱਲ ਚ ਪਾਈਆਂ ਅੱਜ ਇਹ ਟੁਰ ਵਨਾ ਜਿਹੜੀ ਕਰਬਲਾ ਦੇ ਜ਼ਾਹਿਰ ਇਹ ਮਕਤਲ ਇਨ ਖੇਮੇ ਜ਼ਿਲ੍ਹਾ ਜ਼ਨਬੀਆ ਇਹ ਇੱਥੋਂ ਜਨਾਬ ਫਿਜ਼ਾ ਨੇ ਇਨ ਮਾਸੂਮ ਨੂੰ ਚਾਹੇ ਇੱਥੇ ਮੌਲਾ ਬੈਠੇ ਨੇ ਜਨਾਬ ਫਿਜ਼ਾ ਉੱਥੇ ਪਹੁੰਚੇ ਕੋਈ ਵਸਦਾ ਵੇਲਾ ਯਾਦ ਆ ਗਿਆ ਧੀ ਪਿਓ ਨੂੰ ਦੇ ਦੀ ਕਿਉਂਕਿ ਉਹਦਾ ਮੂੰਹ ਉਹਦਾ ਹੀ ਜਨਾਬ ਫਿਜ਼ਾ ਅਸਮਾਨ ਵਾਲੇ ਪਾਸੇ ਅੱਲਾਹ ਇਹ ਉਹ ਹੁਸੈਨ ਜਿਹਦੀ ਵਾਸਤੇ ਜੰਨਤ ਚ ਪੋਸ਼ਾਕਾਂ ਭੇਜੀਆਂ ਮੈਨੂੰ ਪਤਾ ਨਹੀਂ ਜੀ ਇਹਦਾ ਗਰੀਬ ਹੋਵੇ ਸੀ ਪਰ ਨਾ ਮੈਂ ਕਾਸਿਦ ਭੇਜ ਕੇ ਹਬਸੀ ਚੋਂ ਫੌਜ ਮਗਾ ਲੈਂਦੀ ਹੁਣ ਇਹਦਾ ਛੁਡਾਉਣ ਵਾਲਾ ਹੀ ਕੋਈ ਨਹੀਂ ਮੁੱਕੇ ਤਮਹੀਦ ਆਖਰੀ ਸਤਾਰ ਇਹਨੂੰ ਅੱਲਾ ਨਾਲ ਖੇੜੇ ਦੇ ਨਾਮ ਫਿਜ਼ਾ ਦੇ ਧੀ ਦੀ ਨਜ਼ਰ ਪਿਉ ਤੇ ਕਾਤਲ ਸੱਜੇ ਪਾਸੇ ਆਇਆ ਖੜਾ ਹੁਸੈਨ ਦੱਸ ਕਿਵੇਂ ਮਾਰਾ ਸੈਦ ਦੇ ਅਕਬਰ ਦੇ ਬਾਅਦ ਹੀ ਕੋਈ ਜੀਵਨ ਦੀ ਲੋੜ ਹੁੰਦੀ ਜਿਵੇਂ ਦਿਲ ਲਈ ਮਾਰ ਭੁੱਲ ਨਹੀਂ ਗਿਆ ਅਗਲਾ ਲਫ਼ਜ਼ ਔਖਾ ਹੈ ਰੋਕਿਆ ਕਿਆ ਮੈਂ ਇਹ ਪੜ ਸਕਦਾ ਜਾਂ ਨਹੀਂ ਪੜ ਸਕਦਾ ਮੈਂ ਸੋਚਣ ਲੱਗ ਗਿਆ ਵੱਧ ਇਸ ਕੇ ਕੀਤੇ ਇਨ ਸਿੱਧੇ ਵਾਲੇ ਪਾਸੇ ਸਾਰਾ ਹੀ ਨਾ ਤੇ ਵੱਧ ਇਸ ਇਨ ਕਰਕੇ ਨਾ ਤੇ ਇਸ ਆਪਣਾ ਕਦਮ ਹੀ ਕਿਦਾਂ ਹੀ ਰੱਖੇ ਤੇ ਆਦਾ ਇਨ ਮਾਰਾ ਮੈਂ ਨਹੀਂ ਚਾਹੁੰਦਾ ਜੇ ਮੈਂ ਕੋਈ ਇਹੋ ਜਿਹਾ ਲਫ਼ਜ਼ ਪੜਵਾ ਮੈਨੂੰ ਸੋਚ ਕੇ ਪੜਨਾ ਪਾਉਂਦਾ ਜਿਹਦੇ ਨਾਲ ਸਹਿਣ ਨਾਰਾਜ਼ ਹੋ ਜਾਂਦਾ
महिला देख रहे तुम्हारा ये तुम्हारा कौन सुन रहा है इमाम ने फरमाया थोड़ा ध्यान रखवा मेरी धी बहुत छोटी है धी के सामने नमाज खेमे बजन दे क्या मेरे को वक्त नहीं मैं तेन मार के जुम्मा पर मैं जमात रख दी है समझला समझला सैयदा दे ए ने मनेदा ए सजा पास छोड़ इनु खबे आवन क्यों ए दादा तेरा मुंह मेरी भेणी दे खेमे वाले पासे ओदे गड कर पता मेरी ओजड़ी भेणी बाहर आवे जालिमा क्या हुसैन मैं कोई नहीं हूं मननी मैं तो जरा मार के खंजर तेरी मेड़ा निकलता पर तेरे अंदर हक लई हुसैन कातिल दिया मिंता ना कर जिवे मरे दई मरी बीबी आदि मैं बाहर नहीं आदी मुतमैनो के सही दे मुतमैनो अगर दीन नु जरूरत न होई तेरी शहादत तो बाद ही अंदर रास इमाम फरमाया भेड़ा तोड़ी मेहरबानी कातिल दे पासे देख के फरमाए दिन और आखिरी मन में सैदा दे वाले आधे पांच नमाज जो फायदा दे दी ई अकल पहुंचावनी ए हाथ बदी कर नमाज न छोड़े अपने इमाम दी नमाज सुन छोटे छोटे बहाने नहीं बनावने चाहिए इमाम ते इतना जख्मी आई जिस समय जो हवा गुजर रही थी लाशा जा जा थक दिना दिना दे प्यासे मिट्टी नाल तयमम करके सारे इमाम आका हुसैन अलैहि सलाम ने फरमाया अल्लाह अकबर रब तो वाले ये खोल दे आसमान और जमीन के दरवाजे ओ नबी ते मलाइका करबला देखो मेरा अर्श सजदा बदे दे हर के देखना शुरू कीते तैया रकू हाय तैया सजदे सारे इमाम दा सजदे सारे सिमर बेगैरत कपत मौला दी जुल्फ अज पाए सजदे हाथ नाल उस पहली जरब मारी है मासूमा जनाब फिजा तू छुड़ाए बाबा बाबा करके पीऊ ते धरिए कातिल नुआ दी हाथ काढ़ो